ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਆਪਣੀ ਚੈਨਲ ਦੀਵਾਨਾ ਪ੍ਰੋਡਕਸ਼ਨ 'ਤੇ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤੇ ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਆਪਣੀ ਫਾਇਰ ਇਫੈਕਟ ਵਾਲੀ ਇੰਟਰੋ ਕਿੱਦਾਂ ਬਣਾ ਸਕਦੇ ਹੋ। ਕੁਝ ਇਸ ਤਰ੍ਹਾਂ ਤੁਹਾਨੂੰ ਇਹ ਬਣਾਉਣਾ ਹੀ ਸਿੱਖਣਾ ਹੈ ਜੇ ਤਾਂ ਤੁਹਾਨੂੰ ਇੱਕ ਐਪ ਦੀ ਲੋੜ ਪੈਣੀ ਜਿਹਦਾ ਨਾਂ ਹੈ ਪਿਕਸਲ ਲੈਬ, ਜੋ ਤੁਸੀਂ ਆਪਣੇ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਇਹਨੂੰ ਓਪਨ ਕਰਨਾ ਹੈ। ਠੀਕ ਹੈ ਜੀ, ਓਪਨ ਕਰਨ ਤੋਂ ਬਾਅਦ ਤੁਸੀਂ ਫੋਰਥ ਵਾਲੇ ਆਪਸ਼ਨ 'ਤੇ ਜਾਣਾ ਅਤੇ ਇਹਨੂੰ ਟਰਾਂਸਪੇਰੈਂਟ ਕਰ ਦੇਣਾ ਹੈ। ਠੀਕ ਹੈ ਜੀ, ਫਿਰ ਤੁਸੀਂ ਪਲੱਸ ਦੇ ਨਿਸ਼ਾਨ 'ਤੇ ਜਾਣਾ, ਫਰੋਮ ਗੈਲਰੀ, ਅਤੇ ਤੁਸੀਂ ਗੈਲਰੀ 'ਚੋਂ ਇਹ ਵਾਲੀ ਫੋਟੋ ਲੈ ਜਾਣੀ ਜਿਹਦਾ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਪਹਿਲਾਂ ਹੀ। ਠੀਕ ਹੈ ਜੀ, ਇਹਨੂੰ ਤੁਸੀਂ ਕੁਛ ਇੱਥੇ ਰੱਖ ਲੈਣਾ ਆ। ਠੀਕ ਹੈ ਜੀ, ਫਿਰ ਤੁਸੀਂ ਜਾਣਾ ਆਪਣੇ ਟੈਕਸਟ 'ਤੇ, ਟੈਕਸਟ ਨੂੰ ਤੁਸੀਂ ਕਰ ਦੇਣਾ ਆ ਜੀ ਔਨ ਟੂ ਫਰੰਟ, ਤਾਂ ਕਿ ਦਾ ਫਰੰਟ 'ਤੇ ਆ ਜੇ। ਤੁਸੀਂ ਇੱਥੇ ਆਪਣਾ ਨੇਮ ਲਿਖ ਲੈਣਾ ਆ, ਜਿੱਦਾਂ ਇੱਥੇ ਤੁਹਾਨੂੰ ਨੇਮ ਹੀ ਲਿਖ ਦੇਣਾ। ਤੁਸੀਂ ਇੱਥੇ ਆਪਣਾ ਨੇਮ ਪਾ ਦੇਣਾ, ਚੈਨਲ ਦਾ ਨੇਮ ਹੋਵੇ, ਤੁਹਾਡਾ ਨੇਮ ਹੋਵੇ। ਠੀਕ ਹੈ ਜੀ, ਫਿਰ ਤੁਸੀਂ ਇਹਦਾ ਫਰੰਟ ਚੇਂਜ ਕਰ ਦੇਣਾ ਆ, ਕੋਈ ਵੀ ਵਧੀਆ ਜਿਹਾ ਵੇਖ ਕੇ, ਜਿੱਦਾਂ ਮੈਂ ਤੁਹਾਨੂੰ ਐਗਜ਼ਾਮਪਲ ਲਈ ਆਹ ਰੱਖ ਕੇ ਦਿਖਾ ਦੇਣਾ। ਠੀਕ ਹੈ ਜੀ, ਤੁਸੀਂ ਇਹਨੂੰ ਕੋਈ ਇੱਧਰ ਕੁ ਰੱਖ ਲੈਣਾ, ਇੱਥੇ ਜਿਹਾ ਫਿੱਟ ਜਾ ਰਿਹਾ, ਥੋੜ੍ਹਾ ਜਿਹਾ ਥੱਲੇ ਵਾਲੇ ਨੂੰ ਵੀ ਚੇਂਜ ਕਰ ਸਕਦੇ ਹੋ ਤੁਸੀਂ। ਮੈਂ ਇਹਨੂੰ ਇੱਥੇ ਕੁ ਰੱਖ ਲੈਣਾ, ਇੱਥੇ ਸਹੀ ਲੱਗਦਾ ਆ। ਅਤੇ ਇੱਥੋਂ ਆਪਾਂ ਇਹਨੂੰ ਸੇਵ ਕਰ ਲੈਣਾ ਵੀ ਫੋਟੋ ਨੂੰ, ਫਿਰ ਸੇਵ ਟੂ ਗੈਲਰੀ ਅਲਟਰਾ ਕਰ ਦੇਣਾ ਇਹਨੂੰ ਆਪਾਂ। ਅਤੇ ਫੋਟੋ ਸੇਵ ਕਰਨ ਤੋਂ ਬਾਅਦ ਤੁਸੀਂ ਜਾਣਾ ਆਪਣੇ ਕਾਈਨਮਾਸਟਰ 'ਚ। ਕਾਈਨਮਾਸਟਰ 'ਚ ਜਾਣ ਤੋਂ ਬਾਅਦ ਆਪਾਂ 16:9 ਵਾਲੀ ਐਪ ਲੈ ਲੈਣੀ ਆ। ਲੈਣ ਤੋਂ ਮੀਡੀਆ 'ਤੇ ਜਾਣਾ, ਮੀਡੀਆ ਤੋਂ ਜਾਣ ਤੋਂ ਬਾਅਦ ਆਪਾਂ ਥੱਲੇ ਮੈਂ ਇੱਕ ਲਿੰਕ ਦਿੱਤਾ ਆ ਇਹਦਾ ਵੀਡੀਓ ਦਾ, ਤੁਸੀਂ ਡਾਊਨਲੋਡ ਕਰ ਲੈਣੀ ਤੇ ਲਿੰਕ ਤੋਂ। ਇਹ ਵਾਲੀ ਆ ਵੀਡੀਓ ਵਾ। ਠੀਕ ਹੈ ਜੀ, ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਕੁਛ 2.5 'ਤੇ ਆਪਣੀ ਜਿਹੜਾ ਆਪਾਂ ਪਿਕਸਲ ਲੈਬ 'ਚ ਫੋਟੋ ਬਣਾਈ ਤੁਸੀਂ ਆਪਾਂ ਲੈ ਲੈਣੀ ਆ। ਠੀਕ ਹੈ ਜੀ, ਕੁਝ ਕਰੋਪ ਜਿਹਾ ਕਰ ਲੈਣਾ ਹੈ ਇਹਦਾ। ਕਰੋਪ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਸੈੱਟ ਕਰ ਦੇਣਾ ਆਪਾਂ, ਉਹਦੇ ਗੋਲੇ ਦੇ ਵਿੱਚ ਆ ਜੇ। ਫਿਰ ਟਿਕ ਕਰ ਦੇਣਾ, ਓਕੇ ਕਰ ਦੇਣਾ। ਫਿਰ ਪਿੱਛੋਂ ਆਪਾਂ ਇਹਨੂੰ ਕੁਝ 6.5 'ਤੇ ਰੱਖਣਾ, 6.5 'ਤੇ, ਅਤੇ ਕੈਂਚੀ ਦੇ ਨਿਸ਼ਾਨ ਤੋਂ ਆਉਣ ਤੋਂ ਬਾਅਦ ਟ੍ਰਿਮ ਟੂ ਰਾਈਟ ਕਰ ਦੇਣਾ ਆ। ਓਕੇ, ਇੱਥੇ ਕਿੰਨੂੰ ਲਾ ਕੇ ਇੱਥੇ ਕੀ ਵਾਲੇ ਬਟਨ 'ਤੇ ਕਲਿੱਕ ਕਰਨਾ ਆਪਾਂ, ਅਤੇ ਇੱਥੇ ਐਂਡ ਤੱਕ ਜਾ ਕੇ ਇੱਥੇ ਆਪਾਂ ਫੇਰ ਪਲੱਸ ਕਰਕੇ ਇਹਨੂੰ ਕੁਝ ਇੱਦਾਂ ਲੈ ਕੇ ਆਉਣਾ ਉੱਤੇ ਨੂੰ, ਫਿਰ ਟਿਕ ਕਰ ਦੇਣਾ। ਫਿਰ ਆਪਾਂ 5 ਪੁਆਇੰਟ 'ਤੇ ਲਾ ਕੇ ਲੇਅਰ 'ਤੇ ਜਾਣਾ, ਫਿਰ ਇਫੈਕਟ 'ਤੇ ਜਾਣਾ। ਇਹ ਵਾਲਾ ਇਫੈਕਟ ਤੁਹਾਨੂੰ ਮਿਲ ਜੂਗਾ ਗੈਟ ਮੋਰ 'ਚ ਜਾ ਕੇ, ਥੱਲੇ ਵਾਲਾ ਜਿਹੜੇ ਪਿੱਛੇ ਸਲਾਈਡ ਲਿਖਿਆ ਉਹਦੇ 'ਤੇ ਕਲਿੱਕ ਕਰਨਾ, ਇਹਨੂੰ ਸਿਲੈਕਟ ਕਰ ਲੈਣਾ ਆ। ਅਤੇ ਜਿਹੜੀ ਇਹਦੀ ਡਿਊਰੇਸ਼ਨ ਹੈ ਇਹਨੂੰ ਆਪਾਂ ਬਿਲਕੁਲ ਘੱਟ ਕਰ ਦੇਣਾ, ਥੋੜ੍ਹਾ ਜਿਹਾ ਹੀ ਹੋਵੇ। ਫਿਰ ਆਪਾਂ ਜਾਣਾ ਸੈਟਿੰਗ 'ਤੇ, ਅਤੇ ਜਿਹੜਾ ਐਂਗਲ ਹੈ ਉਹਨੂੰ ਆਪਾਂ 0 ਕਰ ਦੇਣਾ। ਜਿਹੜੀ ਸਪੀਡ ਹੈ ਉਹ ਪੂਰੀ 60 ਕਰ ਦੇਣੀ ਆ। ਅਤੇ ਜਿਹੜਾ ਇਹਦਾ ਆਪਾਂ ਡਿਸਟੈਂਸ ਕਰਨਾ ਆ ਕੁਝ 6-7 ਕਰ ਦੇਣਾ। ਸੱਤ ਕਰਤਾ, 8 ਕਰਤਾ ਆਪਾਂ, ਚਲੋ ਕੋਈ ਚੱਕਰ ਨਹੀਂ। ਫਿਰ ਆਪਾਂ ਓਕੇ ਕਰ ਦੇਣਾ। ਜਿਹੜੀ ਆਪਣੇ ਉੱਤੇ ਯਾਰ ਲੇਅਰ ਆ ਉਹਦੇ 'ਤੇ ਕਲਿੱਕ ਕਰਨਾ, ਅਤੇ ਸਾਈਡ 'ਚ 3 ਡੋਟ ਆ ਰਹੇ ਨੇ, 3 ਡੋਟ 'ਤੇ ਕਲਿੱਕ ਕਰਕੇ ਡੁਪਲੀਕੇਟ ਤੋਂ ਲੇਅਰ ਕਰਨਾ। ਫਿਰ ਜਿਹੜੀ ਡੁਪਲੀਕੇਟ ਕੀਤੀ ਆ ਲੇਅਰ ਉਹਦੇ 'ਤੇ ਕਲਿੱਕ ਕਰਨਾ ਆ, ਅਤੇ ਇਹਨੂੰ ਵਿਚਕਾਰਲੇ ਵਾਲੇ ਆਪਸ਼ਨ 'ਤੇ ਕਲਿੱਕ ਕਰਕੇ ਇਹਨੂੰ ਫੁੱਲ ਸਕਰੀਨ ਕਰ ਦੇਣਾ ਆ। ਫਿਰ ਉਹਦੇ 'ਤੇ ਕਲਿੱਕ ਕਰਨਾ, ਫਿਰ ਆਪਾਂ ਜਾਣਾ ਬਲੈਂਡਿੰਗ 'ਤੇ, ਅਤੇ ਇਹਨੂੰ ਆਪਾਂ ਕਰ ਦੇਣਾ ਆ ਸਕਰੀਨ। ਓਕੇ, ਫਿਰ ਆਪਾਂ ਲੇਅਰ 'ਤੇ ਜਾਣਾ, ਫਿਰ ਮੀਡੀਆ 'ਤੇ ਜਾਣਾ। ਇੱਕ ਲਿੰਕ ਮੈਂ ਹੋਰ ਥੱਲੇ ਦਿੱਤਾ ਹੋਇਆ ਵੀਡੀਓ ਦਾ, ਉਹ ਤੁਸੀਂ ਡਾਊਨਲੋਡ ਕਰ ਲੈਣੀ ਆ।
ਇਹ ਵਾਲੀ ਉਹ ਵੀਡੀਓ ਆ ਤੈਨੂੰ ਤੁਸੀਂ ਫਿਰ ਉਹੀ ਫੁੱਲ ਸਕਰੀਨ ਕਰ ਦੇਣਾ ਆ। ਠੀਕ ਹੈ ਜੀ, ਫੁੱਲ ਸਕਰੀਨ ਕਰਨ ਤੋਂ ਬਾਅਦ ਤੁਸੀਂ ਇਹਨੂੰ ਬਲੈਂਡਿੰਗ 'ਤੇ ਜਾਣਾ ਆ। ਬਲੈਂਡਿੰਗ 'ਤੇ ਜਾਣ ਤੋਂ ਬਾਅਦ ਤੁਸੀਂ ਇਹਨੂੰ ਵੀ ਸਕਰੀਨ ਕਰ ਦੇਣਾ। ਓਕੇ, ਹੁਣ ਤੁਸੀਂ ਆਪਣੀ ਇੱਕ ਵਾਰ ਵੀਡੀਓ ਵੇਖ ਲਓ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ। ਵੀਡੀਓ ਵੇਖਣ ਲਈ ਧੰਨਵਾਦ ਜੀ।